Last week, two Sikh men were killed when Indian police opened fire on a group of protesters in Punjab. जो गुरु ग्रंथ साहिब की पिछले दिन बेअबदी हुई बरगाड़ी विखे बुरजवाहर सिंह वाले तो गुरु ग्रंथ साहिब की भीड़ चोरी की गई और बाद दे विच उन्होंने जो बेअबदी की गई पत्रे पाड़ के बरगाड़ी दे विच खलारे गए और उन्होंने बैनर लाया गया कि गुरु ग्रंथ साहिब इस पिंड दे विच है जे तुहाडे विच कोई भी इन लभ सकता तो लभ ले असी 10 लाख रुपया सलावतपुर डेरे दे विच देवांगे। ते ऐसे ये घटना सुन के सब बहुत ज़्यादा दुख होया अते सोचा भी ये एक तो उन्होंने गलती की थी, दूजा उतों ये कह रहे हैं भी 10 लाख रुपया देवांगे ते उदू जादे कितने तक गल ठंडी होनी सी कितने उदू भी ज़्यादा उन्होंने गुस्से वाली गल की थी। उस दिन जो अं जाके उ शांतमई धरने के बैठे तो उन्होंने सानू अनुसार वार्निंग दी कि तुम इतों धारना चुक लो। जो उतों संगत आपो अपना उठ रही सी तो उन्होंने धक्के मारने शुरू करते बाद उन्होंने जो संगत जा रही सी कुछ बंदे उत्थे खड़े सी तो उन्होंने अथरू गैस के गोले सीटे और जिन्ने भी साडा उत्थे प्रशादा पानी सी दाल सब्जी और चाह जो लंगर पहला उन्होंने छके तो बाद उन्होंने उत्थे खिला सारे लंगर नूं खिला दिता डोलता सारा लंगर अते जो भी उत्थे वीकल खड़े सी सारिआं नूं उत्थे भन्निआ उन्होंने ते उन्होंने अथरू गैस दे गोले सट के कोई वार्निंग नहीं दित्ती वी असीं गोली चलावांगे जां कोई भी नाल दे नाल उन्होंने गोली चलाउणी शुरू कर दी। सामने गोली चलाई है ते लगभग 150 पुलिस मुलाजम सी अते 200-250 संगत सी जिन्हां ने उन्होंने सीधी फायरिंग की है अते असीं अगे होण करके सब तो पहला कृष्ण भगवान दे गोली लगी अते जो उस दे गोली लगी तो मैं उसनू देख रहा सी ते मैं उसनू चक्कण गया जो मैं उस दे चक्कण की कोशिश की उस लत्तां हेठ दी हथ पाए तो मेरे जान मगरों सरावां दे गुरजीत सिंह दे गोली लग चुकी सी अते बाद दे विच जो मैं उसनू चक्कण लग्या तो मेरे भी 2 गोलियां पक्कियां अते 2 छरले जो कि लक दे विच लगे आ ते हड्डी मेरी टुट गई सी। फरीदकोट में मगरी मोटरसाइकिल से असी 2 जने गए जाके उत्थे देखिया मुंडे की मैथों नहीं देखा गया जी उत्थे हालत बहुत माड़ी सी फिर उस तो बाद जी एक दिन ते रात असी बहुत औखिया ने कट्टी उत्थे एक डॉक्टर कुलदीप सीगा उहने साडी प्राइवेट डॉक्टर सी उहने साडे नाल बहुत तकलीफ झल्ली जी कित्थे सीगा भी नौजवान किड्डा ਚਿਹਰਾ ਦਗਦਾ ਕਰਦਾ ਸੀ ਕਿੱਥੇ ਹੁਣ ਵੀ ਭੋਰਾ ਬੱਚੇ ਦਾ ਚਿਹਰਾ ਬਣਿਆ ਫਿਰ ਮਨ ਤਾਂ ਦਾਸ ਹਰ ਵਕਤ ਹੀ ਰਹਿੰਦਾ ਕੋਲੇ ਸਾਰਾ ਕੰਮ ਧੰਦਾ ਇਸੇ ਦੇ ਸਿਰ 'ਤੇ ਸੀ ਵੱਡਾ ਤਾਂ ਜੀ ਲੱਗਿਆ ਵਾ ਸਿਹਤ ਕੰਮ 'ਤੇ ਇਹੀ ਖੇਤੀਬਾੜੀ ਦਾ ਕੰਮ ਕਰਦਾ ਸੀ ਕਾਲਜੋਂ ਆ ਕੇ ਬਹੁਤ ਮਦਦ ਦਿੰਦਾ ਸੀ ਡੈਡੀ ਨੂੰ ਅਤੇ ਜੀ ਬਹੁਤ ਅਸੀਂ ਸਾਡਾ ਮਨ ਦੁਖੀ ਹੈ ਅਤੇ ਮੈਨੂੰ ਵੇਖ ਕੇ ਹੀ ਮੰਜੇ 'ਤੇ ਪੈਣਾ ਬੱਚਾ ਜਰਨਾ ਬਹੁਤ ਮੁਸ਼ਕਲ ਹੋ ਜਾਂਦਾ ਵੀ ਨੌਜਵਾਨ ਬੱਚਾ ਵੀ ਮਾਪਿਆਂ ਦੇ ਸਾਥ ਨਹੀਂ ਦਿੱਤੇ ਜਾਂਦੇ ਬਹੁਤ ਔਖਾ ਹੋ ਜਾਂਦਾ। ਚੌਦਾਂ ਤਰੀਕ ਨੂੰ ਸੁਬਾਹ ਜਦੋਂ ਅਸੀਂ ਧਰਨੇ 'ਤੇ ਸੀ ਸ਼ਾਂਤਮਈ ਧਰਨੇ 'ਤੇ ਗੁਰਬਾਣੀ ਦਾ ਜਾਪ ਚੱਲੀ ਜਾਂਦਾ ਸੀ ਯਾਰ ਉਹਦੇ ਇਹਨਾਂ ਨੇ ਸਾਡੇ 'ਤੇ ਜਿਹੜਾ ਗੰਦੇ ਪਾਣੀ ਦੇ ਉਹ ਵਿਛਾੜਾਂ ਸਿੱਟੀਆਂ ਉਹ ਤੋਂ ਬਾਅਦ ਲਾਠੀ ਚਾਰਜ ਕੀਤਾ ਜਿਹਦੇ ਕਰਕੇ ਮੇਰੇ ਬੈਕ 'ਤੇ ਸੱਟ ਵੱਜ ਗਈ ਸੀ। ਸੱਟ ਵੱਜਣ ਤੋਂ ਬਾਅਦ ਮੈਨੂੰ ਨਾਲ ਦੇ ਸਿੰਘ ਚੱਕ ਕੇ ਲੈ ਗਏ ਸੀ ਗੁਰਦੁਆਰਾ ਸਾਹਿਬ ਕੋਟਪੂਰੇ। ਸਾਨੂੰ 16 ਤਰੀਕ ਦੀ ਰਾਤ ਨੂੰ ਕਰੀਬ 1:30 ਵਜੇ ਤੱਕ ਇੱਥੋਂ ਚੱਕਿਆ ਸੀਗਾ ਜੀ ਘਰੋਂ ਮੈਨੂੰ ਅਤੇ ਸਾਨੂੰ ਮੈਨੇ ਥਾਣੇ ਲੈ ਗਏ ਸੀਗੇ ਮੋਗੇ ਜੀ ਅਤੇ ਉੱਥੇ ਮਤਲਬ ਕਿ ਸਾਨੂੰ 2-3 ਘੰਟੇ ਰੱਖਿਆ ਉੱਥੇ ਤਸ਼ੱਦਦ ਥੋੜ੍ਹਾ ਹੋਇਆ ਸੀਗਾ ਜੀ। ਬਾਅਦ 17 ਦੀ ਸੁਬਾਹ ਨੂੰ ਸਾਨੂੰ CA ਸਟਾਫ ਫਰੀਦਕੋਟ ਲੈ ਆਏ ਸੀਗੇ ਜੀ। ਇੱਥੇ ਮਤਲਬ ਕਿ 17 ਤੋਂ ਲੈ ਕੇ ਮਤਲਬ 20 ਤੱਕ ਕਾਫੀ ਤਸ਼ੱਦਦ ਹੋਇਆ ਸਾਡੇ 'ਤੇ ਨਾਲ ਮੇਰੇ 2 ਸਿੰਘ ਹੋਰ ਸੀਗੇ ਜੀ ਅਮਨਦੀਪ ਸਿੰਘ ਅਤੇ ਗੁਰਲਾਲ ਸਿੰਘ ਜੀ ਅਤੇ ਸਾਡੇ 'ਤੇ ਕਾਫੀ ਤਸ਼ੱਦਦ ਹੋਇਆ ਜੀ ਅਤੇ ਉਸ ਤੋਂ ਬਾਅਦ ਮਤਲਬ 21 ਨੂੰ ਸਾਨੂੰ ਰਿਮਾਂਡ ਦੇ 'ਤੇ ਲੈ ਗਏ ਸੀਗੇ ਅਤੇ 26 ਨੂੰ ਸਾਡੀ PC ਸੀਗੀ ਅਤੇ ਬ੍ਰਦਰ ਨੂੰ ਵੀ 16 ਤਰੀਕ ਨੂੰ ਰੁਪਿੰਦਰ ਸਿੰਘ ਨੂੰ ਇੱਥੋਂ ਚੱਕ ਕੇ ਲੈ ਗਏ ਸੀ ਸਾਡੇ ਨਾਲ ਦੇ ਬਲਜਿੰਦਰ ਸਿੰਘ ਉਹਨਾਂ ਦੇ ਘਰੋਂ ਅਤੇ ਉਹਨਾਂ ਨੂੰ ਮਤਲਬ ਕਿ ਥਾਣੇ ਮਹਿਣੇ ਲੈ ਕੇ ਗਏ ਸੀਗੇ CA ਸਟਾਫ ਹੀ ਉਸ ਤੋਂ ਬਾਅਦ ਉਹਨਾਂ ਨੂੰ ਮਤਲਬ ਕਿ ਇੱਥੇ ਫਰੀਦਕੋਟ ਦਾਖਲ ਕਰਤਾ ਸੀਗਾ ਜੀ।
उस तो बाद 17 ਨੂੰ ਜਦੋਂ ਮੈਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਉੱਥੇ ਹਸਪੀਟਲ ਫਰੀਦਕੋਟ ਛੱਡਤਾ ਸੀਗਾ ਉੱਥੇ ਮੈਨੂੰ ਭਾਈ ਕਨਈਆ ਸੀ ਸੋਸਾਇਟੀ ਵਾਲੇ ਵੀਰ ਆਪਣੇ ਸ਼ਿਵਜੀਤ ਸਿੰਘ ਸੰਘਾ ਅਤੇ ਨਿਰਮਲਜੀਤ ਸਿੰਘ ਉਹ ਲੁਧਿਆਣੇ ਲੈ ਗਏ ਸੀਗੇ ਅਪੋਲੋ ਹੋਸਪਿਟਲ 'ਚ ਉੱਥੇ ਖਾਲਸਾ ਵਾਲੇ ਵੀਰਾਂ ਨੇ ਜਿਹੜੀ ਸਾਡੀ ਸਹਾਇਤਾ ਕੀਤੀ ਉਹਨਾਂ ਨੇ ਸਾਰਾ ਟ੍ਰੀਟਮੈਂਟ ਕਰਵਾਇਆ ਸਾਡਾ ਜਿੰਨਾ ਵੀ ਖਰਚਾ ਹੋਇਆ ਉਹਨਾਂ ਨੇ ਦਿੱਤਾ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜਿਹੜੀ ਮੁੱਢਲੀ ਸਹਾਇਤਾ ਸੀ ਸਾਰੀ ਉਹਨਾਂ ਨੇ ਕਵਰ ਕੀਤੀ ਕਿਉਂਕਿ ਸਾਡੀ ਤਾਂ ਫੈਮਲੀ ਵੀ ਨਹੀਂ ਪਹੁੰਚ ਸਕੀ ਸੀ ਉੱਥੇ ਅਤੇ ਇਹਨਾਂ ਵੀਰਾਂ ਨੇ ਸਾਰਾ ਟ੍ਰੀਟਮੈਂਟ ਕਰਵਾਇਆ ਸਾਰਾ ਇਲਾਜ ਕਰਵਾਇਆ ਸਾਡਾ ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਜੀ ਇਹਨਾਂ ਨੇ ਆਪਣਾ ਇੱਕ ਸਿੱਖ ਹੁੰਦੇ ਆਪਣਾ ਫਰਜ਼ ਨਿਭਾਇਆ ਅਤੇ ਜਿਹੜੀ ਸਾਰੇ ਸਿੰਘਾਂ ਦੀ ਮਦਦ ਕੀਤੀ ਸਾਡੀ ਵੀ ਇਹਨਾਂ ਨੇ ਉੱਥੇ ਇਲਾਜ ਕਰਵਾਇਆ ਸਾਰਾ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ ਖਾਲਸਾ ਏਡ ਵਾਲੇ ਮੁੰਡਿਆਂ ਨੂੰ ਪਤਾ ਲੱਗਿਆ 15 ਤਰੀਕ ਵਾਲੇ ਦਿਨ ਖਾਲਸਾ ਏਡ ਵਾਲਾ ਮੁੰਡਾ ਜਪਨੀਤ ਇੱਕ ਮੁੰਡਾ ਉਹਦੇ ਨਾਲ ਹੋਰ ਸੀ ਉਹ ਆਏ ਉਹਨਾਂ ਨੇ ਆ ਕੇ ਦੇਖਿਆ ਦੇਖਣ ਕੇ ਸਾਨੂੰ ਹੌਂਸਲਾ ਬਹੁਤ ਹੌਂਸਲਾ ਦੇਣ ਲੱਗੇ ਅਸੀਂ ਤਾਂ ਹੌਂਸਲਾ ਛੱਡਤਾ ਸੀਗਾ ਉਹਨਾਂ ਨੇ ਸਾਨੂੰ ਹੌਂਸਲਾ ਬਹੁਤ ਦਿੱਤਾ ਵੀ ਅੰਕਲ ਅਸੀਂ ਤੁਹਾਡੇ ਨਾਲ ਹਾਂ ਜੋ ਵੀ ਜਿੱਥੇ ਆਖੋ ਜਿੱਥੇ ਵੀ ਮਰਜ਼ੀ ਲਿਜਾਣਾ ਪਵੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਉਹਨਾਂ ਨੇ ਸਾਨੂੰ ਹੱਲਾਸ਼ੇਰੀ ਦੇ ਕੇ ਉੱਥੋਂ ਛੁੱਟੀ ਦਵਾਈ ਅਸੀਂ ਇਲਾਜ ਕਰਾਉਣ ਦੇ ਯੋਗ ਨਹੀਂ ਸੀਗੇ ਜਿਹੜਾ ਉਹਨਾਂ ਨੇ ਸਾਡੀ ਖਾਲਸਾ ਏਡ ਵਾਲੀ ਸੰਸਥਾ ਨੇ ਮਾਂ ਫੜੀ ਸਾਡੀ ਅਤੇ ਅਪੋਲੋ ਹਸਪਤਾਲ ਦੇ ਵਿੱਚ ਲੈ ਕੇ ਗਏ ਉੱਥੇ ਜਾ ਕੇ ਸਾਡੇ ਮੁੰਡੇ ਦਾ ਇਲਾਜ ਕਰਾਇਆ ਧੰਨਵਾਦ ਜੀ ਖਾਲਸਾ ਏਡ ਦਾ ਇਹੀ ਮੈਂ ਚਾਹੁੰਦੀ ਜਿਹੜੇ ਮੇਰੇ ਬੱਚੇ ਦੀ ਸਹੀ ਸਲਾਮਤ ਵੀ ਜਾਨ ਮੁੜ ਕੇ ਸਾਡੇ ਖੇੜੇ ਵਿੱਚ ਆ ਗਈ ਮੈਨੂੰ ਜਵਾਂ ਨੇ ਮਹਿਸੂਸ ਸੀ ਐਂ ਸੀ ਮਹਿਸੂਸ ਜੀ ਮੇਰੇ ਬੱਚੇ ਨਹੀਂ ਸਹੀ ਸਲਾਮਤ ਹੋ ਸਕਦੇ ਦੋ ਇੱਕ ਹੀ ਰਹੇਗਾ ਅਤੇ ਮਾਲਕ ਨੇ ਧੰਨਵਾਦ ਜੀ ਖਾਲਸਾ ਏਡ ਆਇਆਂ ਦੇ ਜਿਹਨਾਂ ਨੇ ਮੇਰੇ ਬੱਚੇ ਦੀ ਇੰਨੀ ਵਰਜਿਸ਼ ਕੀਤੀ ਅਤੇ ਵਾਪਸ ਬੱਚਾ ਸਹੀ ਸਲਾਮਤ ਘਰ ਆ ਗਿਆ ਜੀ ਬਹੁਤ ਬਹੁਤ ਮੈਂ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ ਖਾਲਸਾ ਏਡ ਜੀ ਦਾ ਵੀ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਧੰਨਵਾਦ ਕਰਦੇ ਹਾਂ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਗ੍ਰਾਮ ਪੰਚਾਇਤ ਵੱਲੋਂ ਕਿ ਜਿਨ੍ਹਾਂ ਨੇ ਇਸ ਪਰਿਵਾਰ ਨੂੰ ਆਰਥਿਕ ਮਦਦ ਭੇਜੀ ਹੈ ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ ਇਲਾਜ ਵਾਸਤੇ ਕਿਉਂਕਿ ਹਜੇ ਜੋ ਰੁਪਿੰਦਰ ਸਿੰਘ ਹੈ ਉਹਦਾ ਪਤਾ ਨਹੀਂ ਹੈ ਵੀ ਕਦੋਂ ਉਹ ਤੁਰਨ ਲੱਗੇਗਾ ਕਦੋਂ ਉਹ ਉੱਠਣ ਲੱਗੇਗਾ ਹਜੇ ਤਾਂ ਬਿਲਕੁਲ ਫਲੈਟ ਬੈੱਡ 'ਤੇ ਪਿਆ ਹੀ ਹੋਇਆ ਹੈ ਨਾ ਉਹਨੂੰ ਉੱਠ ਸਕਦਾ ਨਾ ਉਹ ਬੈਠ ਸਕਦਾ ਪਾਸਾ ਦਵਾਉਂਦੇ ਆ ਉਹਨਾਂ ਦੇ ਮਾਤਾ ਪਿਤਾ ਜਾਂ ਉਹਦਾ ਬ੍ਰਦਰ ਅਤੇ ਹਜੇ ਪਿਆ ਹੀ ਆ ਅਸੀਂ ਧੰਨਵਾਦ ਕਰਦੇ ਹਾਂ ਖਾਲਸਾ ਏਡ ਦਾ ਵੀ ਮੈਂ ਸੰਗਤਾਂ ਦਾ ਅਤੇ ਖਾਲਸਾ ਏਡ ਵਾਲੇ ਦਾ ਗੁਰੂ ਸਾਹਿਬ ਦੀ ਕਿਰਪਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਕਿਰਪਾ ਨਾਲ ਹੀ ਸੱਚ ਸਾਹਮਣੇ ਆਇਆ ਅਤੇ ਅਸੀਂ ਅੱਜ ਬਾਹਰ ਆਏ ਮੇਰੇ ਹੁਣ ਡਾਕਟਰਾਂ ਨੇ 3 ਮਹੀਨੇ ਜੇ ਲੱਤ ਵਿੱਚ ਜਰਾੜ ਪਾਈ ਹੈ ਭਾਰ ਦੇਣ ਤੋਂ ਰੋਕ ਲਾਈ ਹੈ ਅਤੇ ਇੱਕ ਮੇਰਾ ਆਪਰੇਸ਼ਨ ਬਾਕੀ ਹੈ ਜੋ ਕਿ ਮੇਰੇ ਬਾਥਰੂਮ ਵਾਲੀ ਨਾੜੀ ਕਰੈਂਕ ਹੋ ਗਈ ਹੈ ਅਤੇ ਉਹ ਨਾੜੀ ਦਾ ਆਪਰੇਸ਼ਨ ਹੋਊਗਾ ਉਹ ਡਾਕਟਰਾਂ ਦੀ ਸਲਾਹ ਹੈ ਵੀ ਉਹ PGI ਚੰਡੀਗੜ੍ਹ ਦੇ ਵਿੱਚੋਂ ਹੋਊਗਾ ਅੱਗੇ ਤੋਂ ਵੀ ਇਹ ਵੀਰ ਮੇਰੀ ਮਦਦ ਕਰ ਰਹੇ ਆ ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਜਾਨ ਬਚਾਈ ਅਤੇ ਮੇਰੀ ਸਹਾਇਤਾ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ